इलाज ਜਿਹੜਾ ਇਹਨਾਂ ਰੱਬ ਦੀ ਦਾਤ ਨੇ ਘਰ ਬੂਆ ਵੀ ਹਰ ਕੁਛ ਇਹਨਾਂ ਡੰਗਰਾਂ ਤੇ ਬਣਾਇਆ ਔਰ ਇੱਕ ਦੋ ਡੰਗਰ ਤੋਂ ਜਿਹੜਾ ਤੁਰ ਕੇ ਅੱਜ ਡੇਰੇਦਾਰੀ ਵੀ ਬਣਾ ਕੇ ਬੈਠੇ ਆ ਦੋ ਬੰਦੇ ਵੀ ਰੱਖ ਕੇ ਬੈਠੇ ਆ ਸਾਰਾ ਨਿਜ਼ਾਮ ਪਿਆ ਚੱਲਦਾ ਨਾ ਸਿਰਫ ਮਾਲ ਦੀ ਚੱਲਦਾ ਪਿਆ ਅਲਹਮਦੁਲਿਲਾ ਨਾ ਠੀਕ ਹੈ ਤੇ ਜ਼ਿਆਦਾ ਰੱਖਣ ਦੀ ਵੀ ਕੋਈ ਟੈਨਸ਼ਨ ਨਹੀਂ ਬਹਰਹਾਲ ਆਪਣਾ ਸ਼ੌਕ ਹੀ ਇੰਨਾ ਕਿ ਜਿੰਨਾ ਕੁ ਸਾਫ ਸੁਥਰਾ ਕੰਮ ਕਰ ਲਈਏ ਜੀ ਸਰ ਬਹੁਤ ਅੱਛਾ ਹੈ ਬਹੁਤ ਅੱਛਾ ਹੈ ਤਾਂ ਹੀ ਇਹ ਆਪਣਾ ਜਿਹੜਾ ਇਹਨਾਂ ਰੱਖਿਆ ਹੈ ਕੋਈ ਸਾਡਾ ਤੇ ਖਾਨਦਾਨੀ ਵੀ ਹੈ ठीक है क्योंकि शुरू तो माँ प्यो ने भी जरा ने इंजी समझ लो कि एक अद्धा डंगर रखा फिर अगू अही जवान होए सानू शौक ज्यादा पै गया कि नहीं जरा ना इन्हां दे विच ही ना किते बाहर जान दा शौक सी अच्छा ते ना किसी दी मजदूरी करन दा शौक सी अच्छा सिर्फ सानू शौक सी ते अपना काम करन दा शौक सी ते अपना सानू यही बेहतर लग्गा ठीक है ते अच्छा भी लग्या ते अल्लाह दी दात ने दित्ता भी सब कुछ है इंसान ने कुछ ही बनाना हुंदा जो बनाया है ठीक है डेरेदारी भी इहदे तो बनाई है घर बूआ भी इहदे तो बनाया है ठीक है शादियां भी इहदे तो कीतियां अल्हम्दुलिल्लाह बच्चे भी जवान होए ने अच्छा यही ठीक है बाकी जो सानू डेरेदारी दा मजा है ना वो सानू होर किसी सिस्टम च मजा नहीं उस हवाले नाल दुकान बनाई नहीं ते इत्थे भी दुध दित्ता है ठीक है ते बाकी यह है कि जेहड़ा काम है ना इहदे विच घाटा कोई नहीं। बिस्मिल्लाहिर्रहमानिर्रहीम, अस्सलाम वालेकुम व्यूअर्स, आप देख रहे हैं बिजनेस इन्फो यूट्यूब चैनल और फेसबुक पेज। नाज़रीन, हमारे चैनल पर नित नई वीडियोस अपलोड की जाती हैं तमाम नए और पुराने फार्मर्स के लिए, शौकीन हजरात लोगों के लिए और बिलखसूस कारोबारी लोगों के लिए हमारी वीडियोस बहुत ही अहम हुआ करती हैं। नाज़रीन, आज की वीडियो में मैं आपको एक ऐसे जट से मिलवाने जा रहा हूं जो नौजवान बेरोज़गार लोगों को बहुत ज़्यादा हौसला, जुर्रत और जज्बा देंगे, क्योंकि ये साइकिल पर दूध बेचा करते थे और फिर उन्हें दूध बेचकर इस कारोबार से बहुत कुछ कमाया, घर भी बनाया, डेरा बनाया, जानवर बनाए और इनकी कहानी बड़ी दिलचस्प है। वीडियो को आखिर तक ज़रूर देखिएगा, हमारे चैनल को सब्सक्राइब भी कीजिएगा, लाइक भी कीजिएगा और शेयर ज़रूर कीजिएगा। अस्सलाम वालेकुम जी। वालेकुम सलाम जी। भाईजान, तुहाडा नाम की है? बाबर हुसैन। बाबर हुसैन साहब, किहड़ी जगह, किहड़ा पिंड है जी? काले रामा पिंड, महला फतेहपुर। सही है जी। अच्छा बाबर भैया, दस्यो कि कितनी देर होगी तुहानू माशाल्लाह डंगर रखदे आ, डंगर संभालदे आ? तकरीबन सरकार 20-22 साल हो गए। 20-22 साल तो मैं अंदाजा लगाया कि बचपन तो तुसीं ये काम करदे हो? बचपन तो यही काम कर रहे हैं। बचपन तो टुर के ते हुण तक तुसीं डंगरां दे हवाले नाल की प्रोग्रेस कीती, यानी की तुसीं इन्हां तों हासिल कीता, किस तरह डंगर वधाए, जरा सारी कहानी सानू सुणाओ। सरकार ये तो जिंदगी दे विच जेहड़ा ना मेहनत ही है ना जी, ਤੇ ਮਿਹਨਤ ਦੇ ਨਾਲ ਹੀ ਤੁਰੇ ਰਹੇ ਆ ਤੇ ਅਲਹਮਦੁਲਿਲਾ ਅੱਜ ਜਿਹੜਾ ਇਹਨਾਂ ਰੱਬ ਦੀ ਦਾਤ ਨੇ ਘਰ ਬੂਆ ਵੀ ਹਰ ਕੁਛ ਇਹਨਾਂ ਡੰਗਰਾਂ ਤੇ ਬਣਾਇਆ ਔਰ ਇੱਕ ਦੋ ਡੰਗਰ ਤੋਂ ਜਿਹੜਾ ਤੁਰ ਕੇ ਅੱਜ ਡੇਰੇਦਾਰੀ ਵੀ ਬਣਾ ਕੇ ਬੈਠੇ ਆ ਦੋ ਬੰਦੇ ਵੀ ਰੱਖ ਕੇ ਬੈਠੇ ਆ ਸਾਰਾ ਨਿਜ਼ਾਮ ਪਿਆ ਚੱਲਦਾ ਨਾ ਸਿਰਫ ਮਾਲ ਦੀ ਚੱਲਦਾ ਪਿਆ ਅਲਹਮਦੁਲਿਲਾ। ਸਹੀ ਹੈ, ਯਾਨੀ ਇੱਕ ਜਾਨਵਰ ਤੋਂ ਤੁਸੀਂ ਮਾਸ਼ਾਅੱਲਾ ਇਸ ਟਾਈਮ ਤੁਹਾਡੇ ਕੋਲ ਕਿੰਨੀਆਂ ਝੋਟੀਆਂ ਝੋਟੇ ਨੇ, ਕਿੰਨੇ ਤੁਸੀਂ ਇਸ ਟਾਈਮ ਡੰਗਰ ਰੱਖੇ ਨੇ? ਇਸ ਟਾਈਮ ਭਾਈ ਜੀ ਮੇਰੇ ਕੋਲ 10 ਮਈਆਂ, ਇੱਕ ਗਾਂ। ਅੱਛਾ, ਤੇ ਕੋ ਬਾਕੀ ਇਹਨਾਂ ਦੇ ਬੱਚੇ ਨੇ। ਸਹੀ ਹੈ, ਜਿਹੜੇ ਮੈਂ ਵੱਡੇ ਲਾਰੇ ਰੱਖੇ ਨੇ ਨਾ। ठीक है, तो ज्यादा रखने की भी कोई टेंशन नहीं, बहरहाल अपना शौक ही इन्ना कि जिन्ना साफ सुथरा काम कर लईए। जिंदाबाद, यानी तुसी वधा भी सकदे हो, लेकिन तुसी आंदे हो कि उन्ना करना चाहिए जिन्ना बंदा पूरा पूरा ही कर ले, इन्हां नूं अच्छे तरीके नाल खुराक मिले, अच्छे तरीके नाल इन्हां नूं सांभिया जाए और अच्छे तरीके नाल जिहड़ा इन्हां नूं मतलब देखभाल भी कीती जाए। बहुतियां रखांगे फिर इन्हां दी अच्छे तरीके नाल देखभाल नहीं होएगी। सही है, हाँ जी। यानी तुसीं दस रहे हो कि तुहाडे कोल माशाअल्लाह इस टाइम 10 ਜਿਹੜੀਆਂ ਨੇ ਉਹ ਵੱਡੀਆਂ ਮੱਝਾਂ ਨੇ, ਬਿਲਕੁਲ, ਤੇ ਛੋਟੇ ਜਾ ਪਾ ਕੇ ਛੋਟੇ ਜਾ ਵੀ ਕੋ 5-7 ਹੈ ਨੇ ਜੀ, ਬਿਲਕੁਲ, ਯਾਨੀ ਕੋ 20 ਡੰਗਰ ਤੁਹਾਡੇ ਬਣ ਜਾਂਦੇ ਨੇ। ਹਾਂਜੀ, ਲਗਭਗ। ਅੱਛਾ, ਤੁਸੀਂ ਕਾਫੀ ਲੰਬਾ ਤਜਰਬਾ ਕੀਤਾ ਹੈ ਤੇ ਜ਼ਰਾ ਬਿਲਕੁਲ ਮੁਖਤਸਰ ਅੰਦਾਜ਼ 'ਚ ਦੱਸਿਓ ਕਿ ਤੁਸੀਂ ਕੀ ਕਹੋਗੇ, ਇਹ ਕੰਮ ਕੈਸਾ ਕੰਮ ਹੈ? ਜੀ ਸਰ ਬਹੁਤ ਅੱਛਾ ਹੈ, ਬਹੁਤ ਅੱਛਾ ਹੈ, ਤਾਂ ਹੀ ਇਹ ਆਪਣਾ ਜਿਹੜਾ ਇਹਨਾਂ ਰੱਖਿਆ ਹੈ ਕੋਈ ਸਾਡਾ ਤੇ ਖਾਨਦਾਨੀ ਵੀ ਹੈ ठीक है, क्योंकि शुरू तो माँ प्यो ने भी जरा ने इंजी समझ लो कि एक अद्धा डंगर रखा फिर अगू अही जवान होए सानू शौक ज्यादा पै गया कि नहीं जरा ना इन्हां दे विच ही ना किते बाहर जान दा शौक सी अच्छा ते ना किसी दी मजदूरी करन दा शौक सी अच्छा सिर्फ सानू शौक सी ते अपना काम करन दा शौक सी ते अपना सानू यही बेहतर लग्गा ठीक है ते अच्छा भी लग्या ते अल्लाह दी दात ने दित्ता भी सब कुछ है इंसान ने कुछ ही बनाना हुंदा जो बनाया है ठीक है डेरेदारी भी इहदे तो बनाई है घर बूआ भी इहदे तो बनाया है ठीक है शादियां भी इहदे तो कीतियां अल्हम्दुलिल्लाह बच्चे भी जवान होए ने अच्छा यही सिलसिला माशाअल्लाह तुसी सिर्फ डेरे ते मੱਝਾਂ ਨੂੰ ਪਾਲ ਕੇ ਦੁੱਧ ਸੇਲ ਕਰਦੇ ਰਹੇ ਹੋ ਜਾਂ ਤੁਸੀਂ ਦੁੱਧ ਦੀ ਸੇਲ ਪਰਚੇਜ਼ ਜਿਸ ਤਰ੍ਹਾਂ ਲੋਕ ਦੁੱਧ ਹੀ ਬਣ ਕੇ ਸ਼ਹਿਰ ਸੇਲ ਕਰਦੇ ਨੇ ਉਸ ਤਰ੍ਹਾਂ ਵੀ ਕੰਮ ਕੀਤਾ ਹੈ? नहीं नहीं, दुध भी शहर खड़िया दा, दुध भी बने आ। अच्छा, और दुध शहर जाके अपनी दुकान भी रखी है दुध दही दी। ठीक है ठीक है ठीक है। अच्छा, जो सानू डेरेदारी दा मजा है ना वो सानू होर किसी सिस्टम च मजा नहीं। मेरा मैं वाज़ह तौर ते सवाल पूछना चाहवां कमाई दे लिहाज नाल नौजवानां वास्ते, अगर कोई बंदा यह काम करता है, डेयरी फार्मिंग का नवा काम शुरू करता है जी जी, ओनू खुद कोई शहर सेल पॉइंट बना के दुध सेल करना चाहिए या किसी गवाले नूं दुध सेल करने च ज्यादा फायदा है? कोई जरूरी नहीं, अगर ओदा खुद सेल होए तो उस तो अच्छी तो गल ही कोई नहीं ना। अच्छा, तो बाकी फिर भी जरूरी नहीं है बंदे को जिमीदार है, बंदे को डेरेदारी है, तो हुण एक बंदा दो बंदे ने या एक बंदा कल्ला है
ਤੇ ਉਹ ਹੁਣ ਇੰਨਾ ਲੰਮਾ ਚੌੜਾ ਸਿਲਸਿਲਾ ਤੇ ਨਹੀਂ ਨਾ ਕਰਦਾ। ਅਸੀਂ ਤੇ ਤੁਹਾਨੂੰ ਦੱਸਿਆ ਅਲਹਮਦੁਲਿਲਾ ਅੱਗੋਂ ਬੱਚੇ ਜਵਾਨ ਨੇ ਤੇ ਹਾਂ ਤੇ ਇੱਕ ਬੱਚਿਆਂ ਦਾ ਵੀ ਜਿਹੜਾ ਨਾ ਇੱਕ ਸਿਸਟਮ ਬਣਾਇਆ ਨਾ ਕਿ ਕੱਲ ਨੂੰ ਸਾਡੇ ਬੱਚੇ ਵੀ ਜਿਹੜਾ ਨਾ ਬਹਿ ਕੇ ਤੇ ਆਪਣਾ ਹੀ ਇਹ ਕਾਰੋਬਾਰ ਕਰ ਸਕਣ। ਠੀਕ ਹੈ। ਉਸ ਹਵਾਲੇ ਨਾਲ ਦੁਕਾਨ ਬਣਾਈ ਨਹੀਂ ਤੇ ਇੱਥੇ ਵੀ ਦੁੱਧ ਦਿੱਤਾ ਹੈ। ਠੀਕ ਹੈ। ਤੇ ਬਾਕੀ ਇਹ ਵੇ ਕਿ ਜਿਹੜਾ ਕੰਮ ਹੈ ਨਾ ਇਹਦੇ ਵਿੱਚ ਘਾਟਾ ਕੋਈ ਨਹੀਂ। ਜ਼ਬਰਦਸਤ ਜ਼ਬਰਦਸਤ। ਤੁਸੀਂ ਬਿਲਕੁਲ ਵਾਜ਼ਾ ਕਰ ਛੜਿਆ ਕਿ ਬੰਦੇ ਥੋੜੇ ਹੁੰਦੇ ਨੇ, ਇਸ ਵਾਸਤੇ ਜ਼ਰੂਰੀ ਨਹੀਂ ਕਿ ਕੋਈ ਖੁਦ ਵੀ ਸੇਲ ਕਰੇ, ਉਹ ਆਪਣੇ ਜਿਹੜਾ ਨਾ ਜਗ੍ਹਾ ਤੇ ਡੇਰੇ ਤੇ ਵੀ ਸੇਲ ਕਰ ਸਕਦਾ ਹੈ। ਲੇਕਿਨ ਸਵਾਲ ਇੱਥੇ ਵਾਜ਼ਾ ਤੌਰ ਤੇ ਇਹ ਪੁੱਛਣਾ ਚਾਹੁੰਦਾ ਵਾ ਕਿ ਆਪਣੀ ਜਗ੍ਹਾ ਤੇ ਅਗਰ ਉਹ ਇੱਕ ਬੰਦਾ ਅਰੇਂਜ ਕਰ ਲੈਂਦਾ, ਇੱਕ ਮੁਲਾਜ਼ਮ ਰੱਖ ਲੈਂਦਾ, ਕਿਉਂਕਿ ਦੁੱਧ ਸੇਲ ਕਰਨ ਵਾਸਤੇ ਉਹਨੇ ਆਪਣਾ ਟਾਈਮ ਖਰਚਣਾ ਹੈ, ਤੇ ਫਿਰ ਉਹਨੂੰ ਦੁੱਧ ਸੇਲ ਕਰਨ ਜਾਣ 'ਚ ਜ਼ਿਆਦਾ ਫਾਇਦਾ ਹੋਏਗਾ ਜਾਂ ਮੁਲਾਜ਼ਮ ਨਾ ਰੱਖਣ 'ਚ? ਯਾਨੀ ਮੁਲਾਜ਼ਮ ਨੂੰ ਤਨਖਾਹ ਦੇਣੀ ਪੈਣੀ ਹੈ। ਬਿਲਕੁਲ, ਮੁਲਾਜ਼ਮ ਉਂਝ ਵੀ ਜ਼ਰੂਰੀ ਹੈ। ਠੀਕ ਹੈ। ਠੀਕ ਹੈ। ਤੇ ਬਾਕੀ ਇਹ ਵੇ ਕਿ ਸਭ ਤੋਂ ਪਹਿਲੀ ਗੱਲ ਤੇ ਕਿ ਅਗਰ ਆਪ ਹੀ ਸੇਲ ਕਰੇ ਨਾ ਤੇ ਫਿਰ ਉਹਨੂੰ ਬਹੁਤਾ ਮਜ਼ਾ ਆਏਗਾ। ਠੀਕ ਹੈ। ਠੀਕ ਹੈ। ਬਿਲਕੁਲ। ਜੇ ਇੱਥੇ ਵੀ ਸੇਲ ਕਰੇਗਾ ਦੇਣਾ ਉਹਨੇ ਦੁੱਧ ਹੀ ਹੈ ਨਾ। ਠੀਕ ਹੈ। ਤੇ ਬਾਕੀ ਇਹ ਕਿ ਜੇ ਇੱਥੇ ਸੇਲ ਕਰੇਗਾ ਤੇ ਉਹਨਾਂ ਡੰਗਰਾਂ ਦੇ ਵਿੱਚ ਜਿਹੜਾ ਨਾ ਉਹਨੂੰ ਟਾਈਮ ਜ਼ਿਆਦਾ ਮਿਲ ਜਾਏਗਾ। ਠੀਕ ਹੈ। ਤੇ ਮੁਲਾਜ਼ਮ ਕਿਸੇ ਵੇਲੇ ਨਹੀਂ ਵੀ ਮਿਲਦੇ, ਮੁਲਾਜ਼ਮ ਖਰਾਬ ਵੀ ਕਰਦੇ ਨੇ। ਠੀਕ ਹੈ। ਤੇ ਉਸ ਹਿਸਾਬ ਨਾਲ ਫਿਰ ਬੰਦੇ ਨੂੰ ਆਇਆ ਨਾ ਜਿਹੜਾ ਇੱਕ ਆਪਣੀ ਤਰਤੀਬ ਆਪਣੇ ਤਰੀਕੇ ਨਾਲ ਚੱਲਣਾ ਹੋ ਤੇ ਬਹੁਤਾ ਹੀ ਮਜ਼ਾ ਹੈ ਨਾ। ਜ਼ਬਰਦਸਤ। ਤੇ ਬਾਕੀ ਮੇਨ ਭਾਈ ਜਿਹਦੇ ਚ ਗੱਲ ਜਿਹੜੀ ਤੁਹਾਨੂੰ ਬੈਠਿਆਂ ਵੀ ਦੱਸੀ ਹੈ ਤੇ ਹੁਣ ਵੀ ਉਹ ਇਹ ਹੀ ਹੈ ਕਿ ਸਭ ਤੋਂ ਵੱਡੀ ਗੱਲ ਇਹਦੀ ਅਲਾਮੀਆਂ ਨਾਲ ਸਾਡੀ ਪਾਈ ਵਾਲੀ ਹੈ। ਠੀਕ ਹੈ। ਮਾਲਕ ਨਾਲ ਹੀ ਜਿਹੜਾ ਨਾ ਦੂਜਿਆਂ ਲੋਕਾਂ ਨੂੰ ਬਹੁਤਾ ਯਕੀਨ ਰੱਖਦੇ ਆ, ਕਿਉਂਕਿ ਸਾਰਾ ਸਿਸਟਮ ਹੀ ਆਹ ਦੇ ਪੈਸੇ ਦੇ ਕੇ ਲੈ ਆਉਣੀ, ਅੱਗੋਂ ਲੱਗ ਕੇ ਦੁਆਵਾਂ ਕਰਨੀਆਂ ਨੇ ਜੇ ਮੇਰਾ ਮਤਲਬ ਦੁੱਧ ਚੰਗਾ ਦਵੇ। ਠੀਕ ਹੈ। ਅੱਜ ਕੱਲ ਤੁਹਾਡੇ ਜਾਨਵਰਾਂ ਦੇ ਚਾਰੇ ਦਾ ਔਰ ਵੰਡੇ ਦਾ ਕੀ ਰੂਟੀਨ ਹੈ? ਡੇਲੀ ਕਿੰਨਾ ਚਾਰਾ ਦੇ ਰਹੇ ਹੋ, ਕਿਸ ਟਾਈਮ ਦੇ ਰਹੇ ਹੋ, ਔਰ ਵੰਡਾ ਕਿੰਨਾ ਔਰ ਕਿਸ ਟਾਈਮ ਦੇ ਰਹੇ ਹੋ? ਅਸੀਂ ਸਰ ਜਿਹੜਾ ਨਾ ਜਿਹੜਾ ਪਿਛਲੇ ਟਾਈਮ ਉਹ ਤਕਰੀਬਨ 1-2 ਵਜੇ ਨਾ ਜਿਹੜਾ ਨਾ ਡੰਗਰਾਂ ਨੂੰ ਅੰਦਰ ਬੰਨ੍ਹ ਛਾਨੇ ਆ, ਇਕੱਠੇ ਪਾ ਛਾਨੇ ਆ ਚਾਰਾ ਪਾ ਕੇ ਨਾ। ਤੇ ਬਾਕੀ ਆ ਵੇ ਕਿ ਜਿਹੜਾ ਸੁਬਾਹ ਦਾ ਟਾਈਮ ਹੈ ਤੇ ਉਂਝ ਵੀ ਸੁਬਾਹ ਜਿਹੜਾ ਨਾ ਉੱਠਦਿਆਂ ਸਾਰੀ 5 ਵਜੇ ਉੱਠੀਏ, 6 ਵਜੇ ਉੱਠੀਏ, ਉੱਠ ਕੇ ਅੰਦਰ ਹੀ ਬੰਨੇ ਨੇ ਪੱਠੇ ਪਾਏ ਹੁੰਦੇ ਨੇ ਖੁਰਲੀਆਂ 'ਚ ਨਾ। ਠੀਕ ਹੈ। ਹਾਂਜੀ। ਤੇ ਵੰਡਾ ਕਿੰਨਾ ਇਸਤੇਮਾਲ ਕਰ ਰਹੇ ਹੋ? ਵੰਡਾ ਤਕਰੀਬਨ ਜੇ ਬੋਰੀ ਵੀ ਪਾ ਲਈਏ ਤਾਂ ਵੀ ਠੀਕ ਹੈ, ਜੇ ਬੋਰੀ 'ਚ ਮਾਸਾ ਘੱਟ ਪਾ ਲਈਏ ਤਾਂ ਵੀ ਕੋਈ ਨਹੀਂ, ਤੇ ਬੋਰੀ ਕੋ ਵੰਡਾ ਤੇ ਚੱਲਦਾ ਹੀ ਨਾ। ਸਾਰਿਆਂ ਨੂੰ ਪਾਉਂਦੇ ਹੋ ਜਾਂ ਸਿਰਫ ਦੁੱਧ ਵਾਲਿਆਂ ਨੂੰ ਪਾਉਂਦੇ? ਨਹੀਂ, ਸਾਰਿਆਂ ਨੂੰ। ਸਾਰਿਆਂ ਨੂੰ ਇਕੁਅਲ ਵੰਡਾ ਸਾਰਿਆਂ ਨੂੰ ਪਾਉਣਾ? ਮਤਲਬ ਕੋਈ ਤਹਸੀਸ ਨਹੀਂ ਰੱਖੀ? ਨਹੀਂ, ਸਭ ਨੂੰ ਇੱਕੋ ਜਿਹਾ ਹੀ ਪਾਉਣਾ, ਭਾਵੇਂ ਕੋਈ ਦੁੱਧ ਦਿੰਦਾ ਪਿਆ ਭਾਵੇਂ ਕੋਈ ਜਾ ਏ। ਉਂਝ ਆਇਆ ਕਿ ਚਲੋ ਜਾਵਾਂ ਨੂੰ ਇਹ ਥੋੜਾ ਘੱਟ ਪਾ ਲਈਦਾ ਤੇ ਲੈਰੀਆਂ ਨੂੰ ਥੋੜਾ ਜ਼ਿਆਦਾ ਪਾ ਲਈਦਾ। ਕਹਿੰਦੇ ਨੇ ਕਿ ਜਿਹੜੇ ਦੁੱਧ ਨਹੀਂ ਦਿੰਦੇ ਉਹਨਾਂ ਨੂੰ ਵੰਡਾ ਪਾਉਣ 'ਚ ਕੀ ਫਾਇਦਾ? ਸਰ ਜੀ ਫਾਇਦਾ ਹੀ, ਉਹ ਵੀ ਤੇ ਸਿਹਤਮੰਦ ਰਹਿੰਦੇ ਨੇ, ਉਹਨਾਂ ਨੂੰ ਵੀ ਤੇ ਮੇਰਾ ਹੋਸ਼ ਪਈ ਆਉਂਦੀ ਹੈ ਨਾ। ਕੋਈ ਜਾ ਵੇਚਣਾ ਹੀ ਪੈ ਜਾਂਦਾ ਤੇ ਜੇ ਵੰਡਾ ਪਾਇਆ ਹੋਏ ਤੇ ਕੋਈ 4 ਰੁਪਏ ਲੱਭ ਜਾਂਦੇ ਨੇ। ਠੀਕ ਹੈ। ਜੇ ਭੁੱਖਾ ਮਾਰਿਆ ਹੋਏ ਤੇ ਉਹ ਵੀ ਮੇਰਾ 12,000 ਦਾ ਜਾਂ 15,000 ਦਾ। ਵੰਡੇ 'ਚ ਪਾਉਂਦੇ ਕੀ ਹੋ? ਵੰਡੇ 'ਚ ਵਡੇਵਿਆਂ ਦੀ ਖਾਲ ਪਾ ਰਹੇ ਜੀ। ਅੱਛਾ। ਪਹਿਲਾਂ ਤੇ ਸਾਡੇ ਕੋਲ ਇੱਕ ਡਾਕਟਰ ਸਾਹਿਬ ਆਏ ਸਨ, ਉਹਨਾਂ ਨੇ ਇੱਕ ਵੰਡਾ ਸ਼ੁਰੂ ਕਰਵਾਇਆ ਸੀ, ਉਹ 12 ਲੂਣਾ ਛੱਡ ਛੜਿਆ। ਅੱਛਾ। ਨਹੀਂ ਤੇ ਹੁਣ ਅਸੀਂ ਵਡੇਵਿਆਂ ਦੀ ਖਾਲ, ਅੱਛਾ, ਜਿਹੜਾ ਨਾ ਕਣਕ ਨੂੰ ਦਲਾ ਕੇ ਨਾ ਤੇ ਉਹਦਾ ਦਲੀਆ ਪਾ ਛੜੀ ਦਾ ਜੇ। ਠੀਕ ਹੈ। ਠੀਕ ਹੈ। ਬਾਜ਼ਾਰੀ ਵੰਡਾ ਛੱਡਣ ਦੀ ਵਜ੍ਹਾ? ਉਹਦੇ ਡੰਗਰ ਪਸਮੇ ਰਹਿੰਦੇ ਹਨ। ਅੱਛਾ। ਪਹਿਲਾਂ ਰਿਜ਼ਲਟ ਦਿੱਤਾ, ਬਾਅਦ ਕੋਈ ਰਿਜ਼ਲਟ ਨਹੀਂ। ਉਹ ਤੁਹਾਂ ਪਾਣਾ ਤੇ ਡੰਗਰ ਨੇ ਜਿਹੜਾ ਨਾ ਚੱਲਦਿਆਂ ਰਹਿਣਾ। ਅੱਛਾ। ਜੇ ਤੁਹਾਡੇ ਕੋਲ ਕੋਈ ਦਿਹਾੜੀ 2 ਮਿਸਟੇਕ ਹੋ ਗਈ ਤੇ ਫਿਰ ਡੰਗਰ ਜਿਹੜਾ ਨਾ ਮੁੰਡਾ ਹੋ ਗਿਆ, ਫਿਰ ਜਾਂਦਾ ਰਿਹਾ। ਯਾਨੀ ਉਹ ਦੇਰ ਪਾ ਪਾਇਦਾਰ ਨਹੀਂ ਹੈ? ਨਹੀਂ। ਤੁਸੀਂ ਮੁਤਮਈਨ ਨਹੀਂ? ਤੋਂ ਨਹੀਂ ਮੁਤਮਈਨ ਹੋਏ ਨਾ। ਠੀਕ ਹੋ ਗਿਆ। ਸਾਰਾ ਕੁਝ ਕਰਕੇ ਖਰਚਾ ਕੀ ਆ ਰਿਹਾ ਜਾਨਵਰ ਤੇ ਅੱਜ ਕੱਲ? ਖਰਚਾ ਸਰ ਜੀ ਸਾਡਾ ਜੱਟਾਂ ਲੋਕਾਂ ਦਾ ਜਿਹੜਾ ਨਾ ਦੂਜਿਆਂ ਲੋਕਾਂ ਨੂੰ ਕੁਛ ਲਾ ਲਓ ਕਿ ਘੱਟ ਹੀ ਆ ਰਿਹਾ, ਕਿਉਂਕਿ ਉਹਨਾਂ ਹਰ ਸ਼ਾਇਦ ਮੁੱਲ ਲਿਆ ਕੇ ਪਾਣੀ ਪਾਉਂਦੇ ਤੇ ਅਸੀਂ ਵੀ ਮੁੱਲ ਹੀ ਆ, ਪਰ ਮਹਿਸੂਸ ਨਹੀਂ ਨਾ ਹੁੰਦਾ। ਅੱਛਾ। ਅਸੀਂ ਪੈਲੀਆਂ 'ਚ ਲਿਆ ਕੇ ਪਾਉਂਦੇ ਆ, ਉਹਨਾਂ ਕੰਡਿਆਂ 'ਚ ਲਿਆ ਕੇ ਪਾਣੀ ਹੁੰਦੀ ਹੈ। ਅੱਛਾ। ਨਾ ਹੀ ਮਿਹਨਤ ਤੋੜ ਕੇ ਕਦੀ ਜਿਹੜਾ ਨਾ ਇਹਨਾਂ ਨੂੰ ਸ਼ਾਇਦ ਕੋ ਪਾਈ ਹੈ। ਠੀਕ। ਤੇ ਨਾ ਇਹਨਾਂ ਕਦੀ ਅਸੀਂ ਇਸ ਚੀਜ਼ ਦਾ ਨਿਚੋੜ ਕੱਢਿਆ। ਬਾਕੀ ਸਾਨੂੰ ਇੱਕ ਹੀ ਚੀਜ਼ ਜਿਹੜੀ ਦੱਸੀਏ ਕਿ ਇਹਦੇ ਵਿੱਚ ਅਲਹਮਦੁਲਿਲਾ ਘਾਟਾ ਕੋਈ ਨਹੀਂ, ਕਿਉਂਕਿ ਸਭ ਤੋਂ ਪਹਿਲੀ ਗੱਲ ਤੇ ਇਹ ਕਿ ਤੁਸੀਂ ਜਾਨਵਰ ਦੀ ਸੇਵਾ ਕਰਨ ਦੇ ਹੋ। ਠੀਕ ਹੈ। ਠੀਕ ਹੈ। ਠੀਕ ਹੈ। ਔਰ ਦੂਸਰੀ ਗੱਲ ਇਹ ਹੈ ਕਿ ਤੁਹਾਡੀ ਵੀ ਜ਼ਿੰਦਗੀ ਦੇ ਨਾਲ ਨਾਲ ਉਹ ਤੁਹਾਡੇ ਜਿਹੜੇ ਨੇ ਨਾ ਅੱਲਾ ਦੀ ਰਾਤ ਪਾਕ ਨੇ ਕੋਈ ਸਿਲਸਿਲੇ ਆਈ ਦੇ ਬਣਾਏ ਨੇ। ਠੀਕ ਹੈ। ਉਹ ਵੀ ਤੁਹਾਡੇ ਜਿਹੜੇ ਹੱਕ ਅਦਾ ਕਰਨ ਦੇ ਨੇ। ਠੀਕ ਹੈ। ਕਿਸੇ ਦਾ ਬੱਚਾ ਵੇਚ ਕੇ ਤੁਸੀਂ ਆਪਣਾ ਟਾਈਮ ਪਾਸ ਕਰ ਰਹੇ ਹੋ। ਠੀਕ ਹੈ। ਕੋਈ ਦੁੱਧ ਹੀ ਇੰਨਾ ਕੁ ਡੰਗਰ ਦੇ ਰਿਹਾ ਕਿ ਤੁਹਾਡੇ ਘਰ ਵੀ ਦੁੱਧ ਜਾ ਰਿਹਾ। ਠੀਕ ਹੈ। ਤੁਸੀਂ ਉਹਨੂੰ ਸੇਲ ਕਰਕੇ ਆਪਣਾ ਨਿਜ਼ਾਮ ਵੀ ਚਲਾ ਰਹੇ ਹੋ। ਠੀਕ ਹੋ ਗਿਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਕਿ ਜੇ ਰੱਖੇ ਨਾ ਹੋਣ ਨਾ ਤੇ ਸਾਡੇ ਕੋਲ 2 ਸਿਰ ਦੁੱਧ ਮੁੱਲ ਲੈ ਕੇ ਨਹੀਂ ਪੀਤਾ ਜਾਂਦਾ। ਜ਼ਬਰਦਸਤ। ਤੇ ਅਸੀਂ ਕੋਈ 10 ਸਿਰ ਜਿਹੜਾ ਦੁੱਧ ਪੀਂਦੇ ਆ ਨਾ ਉਹ ਸਿਰਫ ਇਹ ਹੀ ਕਮਾਲ ਹੈ ਕਿ ਅਸੀਂ ਡੰਗਰ ਘਰ ਦੇ ਬਣ ਕੇ ਬੈਠੇ ਆ। ਠੀਕ ਹੋ ਗਿਆ। ਅੱਛਾ, ਤੁਸੀਂ ਦੱਸੋਗੇ ਕਿ ਕਿਆ ਐਸੇ ਤਜਰਬੇ ਦੌਰਾਨ 20-22 ਸਾਲ ਦੇ ਤਜਰਬੇ ਦੌਰਾਨ ਕੋਈ ਐਸੀ ਚੀਜ਼ ਤੁਸੀਂ ਸਿੱਖੀ ਹੋਏ, ਕੋਈ ਦੇਸੀ ਨੁਸਖਾ ਜਿਹਦੇ ਨਾਲ ਜਾਨਵਰ ਜ਼ਿਆਦਾ ਦੁੱਧ ਦੇਣ? ਹਾਂ ਸਰ ਜੀ, ਉਹ ਤੇ ਫਿਰ ਹੈ ਹੀ। ਉਹ ਤੇ ਬੰਦੇ ਨੂੰ ਜਿਹੜਾ ਨਾ ਇਹਨਾਂ ਨੂੰ ਇਤਿਆਤਨ ਵੰਡਾ ਨਿਰਾ ਨਹੀਂ ਨਾਲ ਕੋਈ ਇਹਨਾਂ ਨੂੰ ਜਿਹੜਾ ਨਾ ਕਰਨਾ ਹੀ ਪੈਂਦਾ। ਕੁਦਰ ਘਰੀਆਂ ਮਰਚਾਂ ਸ਼ਰਚਾਂ ਮੌਸਮ ਦੇ ਹਿਸਾਬ ਨਾਲ, ਉਸ ਮੌਸਮ ਦੇ ਹਿਸਾਬ ਨਾਲ ਵੰਡਾ ਵੀ ਪਾਉਣਾ ਪੈਂਦਾ, ਇਹਨੂੰ ਕਿਵੇਂ ਪਾਉਣਾ ਕਿਵੇਂ ਨਹੀਂ। ਅੱਛਾ। ਕੋਈ ਦੱਸੋਗੇ ਕਿ ਕਿਹੜੀ ਖਾਸ ਚੀਜ਼ ਦੀ ਤੇ ਜਾਨਵਰ ਦੁੱਧ ਅੱਛਾ ਦਿੰਦਾ? ਸਰ ਜੀ ਸਭ ਤੋਂ ਖਾਸ ਚੀਜ਼ ਤੇ ਇਹ ਕਿ ਕਣਕ ਹੈ। ਅੱਛਾ। ਕਣਕ ਦਲਾ ਕੇ ਅੱਜ ਕੱਲ੍ਹ ਤੁਸੀਂ ਸੁੱਕਾ ਦਲੀਆ ਜਿਹੜਾ ਨਾ ਜਿੰਨਾ ਪਾਓ ਨਾ ਕੋਈ ਖਾਲ ਪਾਓ, ਦਲੀਆ ਦਲਾ ਪਾਈ ਜਾਓ, ਪਾਉਣਾ ਸੁੱਕਾ। ਅੱਛਾ। ਤੇ ਫਿਰ ਉਹਦਾ ਰਿਜ਼ਲਟ ਆਈ ਹੈ ਕਿ ਡੰਗਰ ਚੰਗਾ ਦੁੱਧ ਦੇਗਾ। ਜ਼ਬਰਦਸਤ। ਸਰਦੀਆਂ 'ਚ ਸੁੱਕਾ ਪਾਣਾ ਤੇ ਕਿਹੜੇ ਦਿਨਾਂ 'ਚ ਭਿਓ ਕੇ ਪਾਣਾ? ਗਰਮੀਆਂ 'ਚ। ਗਰਮੀਆਂ 'ਚ ਕਿੰਨੇ ਮਹੀਨੇ? ਜਿੰਨੀ ਗਰਮੀ ਹੋਣੀ ਹੈ, ਜਿੰਨੇ ਮਹੀਨੇ ਗਰਮੀ ਰਵੇ। ਫਿਰ ਇਹ ਕਿ ਜਦੋਂ ਮੌਸਮ ਚੇਂਜ ਹੋਣਾ ਨਾਲ ਹੀ ਫਿਰ ਹਾਂ ਕੌੜੀ ਖਾਲ ਰੋਟੀਆਂ ਵਗੈਰਾ ਇਸ ਤਰਤੀਬ ਦਾ ਵੰਡਾ ਲੈ ਆਉਣਾ ਤੇ ਜਿਹੜਾ ਨਾ ਉਸ ਹਿਸਾਬ ਨਾਲ ਡੰਗਰ ਨੂੰ ਦੁੱਧ ਦੇ ਰਿਜ਼ਲਟ ਤੋਂ ਪਤਾ ਲੱਗ ਜਾਂਦਾ ਜਿਹਨੇ ਰੱਖਿਆ ਹੈ। ਠੀਕ ਹੈ। ਸਭ ਤੋਂ ਵੱਡੀ ਗੱਲ ਹੈ ਕਿ ਦੁੱਧ ਤੇ ਝਿੱਗ। ਠੀਕ ਹੈ।
ਜਦੋਂ ਡੰਗਰ ਦੇ ਦੁੱਧ ਤੇ ਝੇਗ ਆਉਣੀ ਆ ਫਿਰ ਸਮਝ ਲਓ ਤੁਹਾਡਾ ਡੰਗਰ ਠੀਕ ਹੈ। ਅੱਛਾ, ਜਦੋਂ ਝੇਗ ਨਹੀਂ ਆਉਣੀ ਫਿਰ ਸਮਝ ਲਓ ਕਿ ਤੁਹਾਡੇ ਡੰਗਰ ਦਾ ਜਿਹੜਾ ਹੈ ਨਾ ਮਕਦਾਰ ਡਾਊਨ ਜਾਣ ਰਹੀ ਹੈ। ਅੱਛਾ, ਯਾਨੀ ਤੁਸੀਂ ਝੱਗ ਤੋਂ ਹੀ ਡਿਸਾਈਡ ਕਰ ਲੈਂਦੇ ਹੋ। ਝੇਗ ਤੇ ਬੜਾ ਕਮਾਲ ਹੈ। ਯਾਨੀ ਤੁਹਾਡੇ ਕੋਲ ਜਿਹੜੇ ਜਾਨਵਰ ਨੇ ਇਹਨਾਂ ਨੇ ਰੋਜ਼ਾਨਾ ਦੇ ਵਿੱਚ ਹਾਈਐਸਟ ਦੁੱਧ ਕਿੰਨਾ ਦੇਸ਼ਦਾ ਹੁਣ ਤੱਕ? ਸਾਡੀ ਸੋਚ ਨੂੰ ਬਾਹਰ ਹੀ ਦੇ ਛੜਿਆ। ਬਾਕੀ ਰੂਟੀਨ ਨਾਲ ਜਿਹੜਾ ਨਾ ਸਾਡੇ ਡੰਗਰ 10-12 ਫਿਰ ਦੁੱਧ ਦੇ ਜਾਣ ਤੇ ਬੜਾ ਗਿਆ। ਯਾਨੀ 10-12 ਕਿਲੋ ਤੁਹਾਡੇ ਜਾਨਵਰ ਦੁੱਧ ਦੇ ਰਹੇ ਨੇ? ਹਾਂਜੀ, ਰੋਜ਼ਾਨਾ ਦੀ ਬੁਨਿਆਦ ਤੇ। ਹਾਂਜੀ, ਤੇ ਜਦੋਂ ਕਿਤੇ ਹਾਈਐਸਟ ਹੋਇਆ ਤਾਂ ਉਹ ਕਿੰਨਾ ਕੁ ਹੋਇਆ? ਕਦੀ ਕੋਈ ਵਿੱਚ ਕੋਈ ਟਾਵਾਂ ਕੋਈ ਚੀਦਾ ਜਿਹੜਾ ਹੁੰਦਾ? ਸਰਕਾਰ ਇਹ ਵੀ 14-15 ਰੁਪਏ ਹੋ ਜਾਂਦਾ। ਅੱਛਾ, ਯਾਨੀ ਇੱਥੋਂ ਤੱਕ ਹੀ ਰਿਹਾ ਮਾਮਲਾ। ਹਾਂਜੀ, ਕਈ ਲੋਕ ਦਾਅਵੇ ਕਰਦੇ ਨੇ 25 ਸਿਰ ਦੇ, ਤੇ ਉਹਦੇ ਬਾਰੇ ਚ ਕੀ ਸਮਝੋਗੇ? ਨਹੀਂ, ਉਹ ਸਾਨੀ ਅਸੀਂ ਮੰਨਦੇ ਨਾ, ਉਹ ਗਲਤ ਹੈ। ਯਾਨੀ 22 ਸਾਲਾਂ ਚ ਐਸਾ ਕੋਈ ਮੌਕਾ ਨਹੀਂ ਆਇਆ? ਜ਼ਿੰਦਾਬਾਦ। ਹਾਂਜੀ ਸਰ, ਤੁਸੀਂ ਕਾਫੀ ਅੱਛੀ ਗੁਫ਼ਤਗੂ ਕੀਤੀ ਹੈ। ਮੈਂ ਕਾਫੀ ਗੱਲਾਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। ਕੋਈ ਐਸੀ ਗੱਲ ਜਿਹੜੀ ਮੈਨੂੰ ਪੁੱਛਣੀ ਚਾਹੀਦੀ ਸੀ ਨਵੇਂ ਦੋਸਤਾਂ ਵਾਸਤੇ, ਲੇਕਿਨ ਮੈਂ ਨਹੀਂ ਪੁੱਛੀ। ਆਪਣੀ ਤਰਫੋਂ ਦੱਸ ਦਿਓ ਤੋਹਫਾ ਤਨ। ਹਾਂਜੀ, ਕੋਈ ਗੱਲ ਨਹੀਂ, ਨਵੀਂ ਦੋਸਤਾਂ ਲਈ ਇਹੀ ਹੈ ਕਿ ਜਿਹਨੂੰ ਇਸ ਕੰਮ ਦਾ ਸ਼ੌਕ ਹੈ, ਠੀਕ ਹੈ, ਉਹ ਆਪਣੇ ਸ਼ੌਕ ਨਾਲ ਸਿਰਫ ਕਰੇ। ਠੀਕ ਹੈ, ਅਲਹਮਦੁਲਿਲਾ ਉਹਨੂੰ ਮਜ਼ਾ ਆਏਗਾ। ਠੀਕ ਹੈ, ਠੀਕ ਹੈ। ਮਾਲ ਲੈਣ ਲੱਗਿਆ ਜਿਹੜਾ ਹੈ ਨਾ, ਖਾਸ ਕਰ ਇਹ ਗੌਰ ਕਰੇ ਕਿ ਜਿਹੜਾ ਕੋਈ ਪੁਰਾਣਾ ਬੰਦਾ ਡੰਗਰ ਰੱਖਣ ਵਾਲਾ ਹੈ ਨਾ, ਉਹਨੂੰ ਨਾਲ ਲੈ ਕੇ ਜਾਏ। ਠੀਕ ਹੈ, ਤਾਂ ਕਿ ਉਹਦਾ ਸਾਥ ਵਾਲਾ ਹੋਏ। ਠੀਕ ਹੈ, ਠੀਕ ਹੈ, ਜ਼ਬਰਦਸਤ। ਉਹਨੂੰ ਇਹ ਪਤਾ ਹੈ ਕਿ ਬੰਦਾ ਮੇਰੇ ਸਾਥ 'ਚ ਹੋਏ, ਪੁਰਾਣੇ ਡੰਗਰ ਰੱਖਣ ਵਾਲਾ। ਠੀਕ ਹੈ, ਉਹ ਬਾਹਰੋਂ ਫੇਰ ਤੁਰ ਕੇ ਮਾਲ ਲਵੇ, ਮੰਡੀਆਂ 'ਚ ਮਾਲ ਨਾ ਲਵੇ। ਸਹੀ ਹੋ ਗਿਆ। ਬਾਕੀ ਉਹਨੂੰ ਅਲਹਮਦੁਲਿਲਾ ਅੱਲਾ ਦੀ ਦਾਤ ਪਾਕ ਜਿਹੜਾ ਨਾ ਜੀ ਸਾਰੇ ਮਜ਼ੇ ਦੇਣਗੇ ਇਨਸ਼ਾਅੱਲਾ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਹੁੰਦਾ ਸੀ ਕਿ ਇਹਨਾਂ ਦੀ ਸੇਵਾ। ਠੀਕ ਹੈ, ਇਹਨਾਂ ਦੀ ਜਦੋਂ ਬੰਦਾ ਇਨਸਾਨ ਅੱਛੀ ਨੀਅਤ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਨਾ ਜੀ ਜੀ, ਤੇ ਮਾਲ ਅੱਲਾ ਦੀ ਦਾਤ ਨੇ ਦੁਨੀਆ ਤੇ ਘੱਲਿਆ ਨਾ। ਠੀਕ ਹੈ, ਇਹ ਫਿਰ ਬੰਦੇ ਦਾ ਹੱਕ ਨਹੀਂ ਰੱਖਦਾ। ਜ਼ਬਰਦਸਤ। ਹਾਂਜੀ, ਤੇ ਕੋਈ ਦੋਸਤ ਤੁਹਾਡੇ ਨਾਲ ਗੱਲ ਕਰਨ ਦਾ ਇਸ਼ਤਿਆਕ ਰੱਖਦਾ ਹੋਏ ਤੇ ਕਿਆ ਕੋਈ ਰਾਬਤਾ ਨੰਬਰ ਮਿਲੇਗਾ? हाँ सर, वो तो मिल ही जाएगा जी। बोलिए 0349 16 97 527 जी। बहुत शुक्रिया। अस्सलाम वालेकुम।